गरीबी शब्द कहनू तो बड़ा निक्का जिहा है, पर गरीबी कटनी बहुत औखी होंदी है। जे रोगां विचों रोग कहिए तो सब तो बुरा गरीबी है, और पिठ दिखा के इन्हां दिनां दे विच रिश्तेदार भी लंघ जांदे गरीबी ने। सत श्री अकाल जी, स्वागत है सारिआं दा, मैं तुहाडा अपना गुरजीत सिंह। दोस्तों, जिवें गरीबी की गल की है, और जदों सियाणे कहिंदे ने भी ये महल जदों आपां घरां दे महल उसारने हुंदे ने, कोई भी महल छोटा वड्डा नहीं हुंदा, तां बड़ा लम्मा समा ये महल उसारन लगे लग जांदा है। पर जदों ये महल का राजा जिहड़ा मेन होवे उही महल दे विचों चल बसे, तो तुसीं आप अंदाज़ा ला सकदे हो महल किस सहारे खड़े रह सकदे ने। सो अजिहा ही एक परिवार है, पिंड चूसलेवाड़ जिला तरन तारण अमृतसर तहसील है, उस पिंड दे विच पहुंचे हैं जिथे एक राजा सी महल दा, जिहड़ा घर दा गुजारा करदा सी, पट्ठे दे कम करदा सी, और रोटी पानी अपने परिवार नूं खवाउंदा सी। और घर दे विच जे मैंबरां दी गिणती दी गल कर लईए तां खाण वाले घट तों घट भी 10 तों 15 मैंबर ने, और जिन्हां दे विच एक अंगहीण है, दो बजुर्ग ने, और बाकी बच्चे ने। और घर के हालात बहुत तरसयोग ने। पहलां तां मैं घर दीआं तस्वीरां तुहाडे नाल सांझीआं करूँगा, फिर उस तों बाद तुहाडी परिवार दे नाल मुलाकात करवाऊंगा। सो परिवार साढ़े नाल मौजूद आ, और शिंदा वीर दा, और उन्होंने माता जी, और उन्होंने धर्म पत्नी, और उन्होंने जेडे भैन वह भी है। सो गलबात करते माता जी, पहला सारे परिवार को सत श्री अकाल। अच्छा माता जी, आखिर ये पहाड़ दुखों का टुटा कि गल हुई सी शिंदे वीर? उन्होंने तो गल तो कोई नहीं हुई, इस तरह आ के मंदिर बह गया, हो गया। कम ही करते काम पट्ठे का ही करते, वो कुड़ी पट्ठे का ही काम करती, ये सारे भैन भरा पट्ठे का ही करते। घर च कमाने वाला केड़ा सी साडा? हाँ जी, ये शिंदा सिंह ही सी, ये ना कमा के रोटी देता ही, हूँ वर्दन दा पुत के कमा ही नहीं दिया। अच्छा माता जी, तुसीं इन्ने जाने घर दे विच रहिंदे हो, तां कमाउण वाला इक जाना, ते किवें गुजारा किवें चलदा सी पहले? ए बेचारे अपने वखरे ही, असीं दोवे जी आ वखरे हां, असीं ओह जवाक दे जवाकड़ी दे जवाक पालदे हां, ए आपदी रोटी कमा के खाई जांदे, होर ते गल कोई नहीं। अच्छा माता जी, जिहड़े पाहे दे ने जिन्हां नूं इदां मतलब बुल्ला वज्जा, ए कौन ने, की रखदे ने? ए मेरी गुड्डी आ, ओह चिंदे तों छोटी आ, ते ਉਹਨੇ ਬੁੱਲਾ ਵੱਜਾ, ਜਿਉਂ ਬੁੱਲਾ ਵੱਜਾ ਉੱਠੀ ਨਹੀਂ ਫਿਰ। ਅੱਛਾ, ਇਹਦਾ ਪਰਿਵਾਰ ਵੀ ਤੁਹਾਡੇ ਕੋਲੇ ਰਹਿੰਦਾ ਜੀ? ਨਹੀਂ, ਇਹਦਾ ਇਹ ਵਿਆਹ ਹੀ ਨਹੀਂ, ਤੇ ਕੁਆਰੀ ਆ। ਅੱਛਾ, ਉਹ ਮੇਰੀ ਜਿਹੜੀ ਕੁੜੀ ਜਿਹੜੀ ਫੋਟੋ ਲੱਥੀ ਆ ਨਾ, ਉਹਦੇ ਜਵਾਕ ਸੀ। ਅੱਛਾ, ਉਹ ਪਾਲਣ ਡਈ। ਅੱਛਾ, ਉਹ ਵੀ ਤੁਸੀਂ ਪਾਲਦੇ ਹੋ? ਉਹ ਵੀ ਅਸੀਂ ਪਾਲਦੇ ਹਾਂ। ਤਾਂ ਹੁਣ ਇਹਨਾਂ ਦਾ ਵੀ ਪਰਿਵਾਰ ਤੋਂ ਹੀ ਪਾਲਣ ਪੋਸ਼ਣ ਕਰ ਰਹੇ ਹੋ? ਹੁਣ ਕਿ ਵਕਤ ਉਹਨਾਂ ਦਾ ਕਰਨਾ ਹੀ ਚਾਹੀਦਾ, ਕੀ ਕਰੀਏ। ਕਿੰਨੇ ਪਰਿਵਾਰ ਮੈਂਬਰ ਵੈ ਮਾਤਾ ਜੀ ਟੋਟਲ ਤੁਹਾਡੇ? ਸਾਡੇ? ਹਾਂਜੀ, ਅਸੀਂ ਉਹ ਪੰਜ ਜੀ ਹਾਂ, ਅਸੀਂ ਬੁੱਢਾ ਬੁੱਢੀ ਪਾ ਕੇ, ਅਤੇ ਇਹ ਵਿਚਾਰੇ ਇਹ ਵੀ ਬਣਦੇ ਪੰਜ ਜੀ ਬਣ ਜਾਂਦੇ, ਹੁਣ ਕਿੰਦਾ ਪਾ ਕੇ ਛੇ ਸੀ, ਚਾਰ ਉਹਦੇ ਬੱਚੇ ਆ, ਅਤੇ ਇੱਕ ਉਹ ਆਪ ਹੈ ਕੁੜੀ। ਮਾਤਾ, ਤੁਸੀਂ ਤੁਹਾਡੇ ਪੁੱਤ ਕਿੰਨੇ ਸੀ ਔਰ ਧੀਆਂ ਕਿੰਨੀਆਂ? ਦੋਵੇਂ ਹੀ ਸਾਡੇ ਪੁੱਤ ਹੀ, ਤਿੰਨ ਸਾਡੀਆਂ ਧੀਆਂ ਸੀ, ਇਹਨੂੰ ਬੁੱਲਾ ਵੱਜ ਗਿਆ, ਅਤੇ ਦੋ ਇੱਕ ਪਹਿਲਾਂ ਮਰ ਗਈ, ਇੱਕ ਫਿਰ ਪੁੱਤ ਮਰ ਗਈ, ਉਹਨੂੰ ਬੱਤੀ ਲੱਗ ਗਈ ਪੱਠੇ 'ਤੇ, ਉਹ ਪੱਠੇ ਤੋਂ ਅਸੀਂ ਚੁੱਕ ਕੇ ਲਿਆਉਂਦੀ, ਉਹਨੂੰ ਬੱਤੀ ਲੱਗ ਗਈ। ਅੱਛਾ ਮਾਤਾ ਜੀ, ਤੁਹਾਡੇ ਪਰਿਵਾਰ 'ਤੇ ਹੁਣ ਤੱਕ ਲੈ ਕੇ ਵਾਹਿਗੁਰੂ ਦੀ ਪਤਾ ਨਹੀਂ ਕੀ ਅਜਿਹੀ ਕਰੋਪੀ ਹੈ ਕਿ ਪਹਿਲਾਂ ਇੱਕ ਜਾਣਾ ਗਿਆ ਫਿਰ ਦੂਜਾ ਜਾਣਾ ਗਿਆ? ਠੀਕ ਹੈ, ਪਤਾ ਹੁਣ ਕੀ ਪੁੱਤ ਕਰੋਪੀ ਸਾਡੇ 'ਤੇ, ਇਹ ਗੱਲ ਦਾ ਤਾਂ ਕੋਈ ਹੁਣ ਭੇਤ ਨਹੀਂ, ਨਾ ਮੈਂ ਕਦੀ ਕਿਸੇ ਕਹੀ, ਨਾ ਕਦੀ ਕਿਸੇ ਤੋਂ ਪੁੱਛੇ, ਕੀ ਕਰੋਪੀ ਮਹਾਰਾਜ ਨੇ ਪਾਤੀ ਸਾਡੇ, ਚੱਲ ਇਹ ਨਾ ਇਸ ਤਰ੍ਹਾਂ ਹੁੰਦਾ, ਚੱਲ ਕੁੜੀ ਦੇ ਤਾਂ ਅਸੀਂ ਮਾੜੇ ਚੰਗੇ ਸਾਂਭ ਹੀ ਜਾਂਦੇ, ਜੇ ਕੁੜੀ ਇਸ ਤਰ੍ਹਾਂ ਹੋ ਗਈ ਬੱਤੀ ਨਾਲ ਤਾਂ ਕੋਈ ਵਾਹ ਨਹੀਂ ਜਾਂਦੀ, ਇਹ ਨਾ ਇਸ ਤਰ੍ਹਾਂ ਹੁੰਦਾ, ਇਹਨੇ ਸਾਨੂੰ ਜ਼ਿਆਦਾ ਦੁੱਖ। ਮਾਤਾ, ਫਿਰ ਕਮਾਈ ਇਹੀ ਕਰਦਾ ਸੀ ਤੁਹਾਡਾ ਪੁੱਤ? ਇਹੋ ਕਰਦਾ ਸੀ, ਹੁਣ ਬੁੱਢਾ ਵਿਚਾਰਾ ਕਮਾ ਕੇ ਲਿਆਉਂਦਾ 200 ਰੁਪਈਆ, 200 ਕਹਿੰਦੇ ਉਹ ਵੀ ਬਿਮਾਰ ਰਹਿੰਦਾ ਬਾਪੂ ਜੀ, ਉਹ ਵੀ ਬਿਮਾਰ ਰਹਿੰਦਾ, ਉਹ ਰਾਤੀ ਵੀ ਢਿੱਲਾ ਹੋ ਗਿਆ ਸੀ, ਅਤੇ ਫਿਰ ਦਿਨੇ ਉੱਤਰਾ ਹੀ ਰੋਟੀ ਖਾ ਕੇ ਫਿਰ ਚਲੇ ਗਏ ਬੋਲ ਗਾਈ ਸਾਹਿਬ, ਹੁਣ ਫਿਰ ਜੇ ਨਾ ਲਿਆ ਗਿਆ ਤਾਂ ਖਾ ਜੀ। ਵੈਸੇ ਮਾਤਾ ਜੀ, ਬਜ਼ੁਰਗ ਦੀ ਉਮਰ ਕਿੰਨੀ ਕੁ ਹੋਊਗੀ? ਬਜ਼ੁਰਗ ਦੀ ਤਾਂ ਵਾਹਵਾ ਹੀ ਉਮਰ ਹੋਣੀ, ਉਹ ਮੇਰੇ ਤੋਂ ਤਾਂ ਉਹ ਬੁੱਢੇ ਹੋਏ ਗਏ, ਹੁਣ ਮਾਰੀ ਦੇ ਤਾਂ ਜਾਣਾ ਪੈਂਦਾ, ਉਹ ਮੁੰਡੇ ਖੜਾ ਨਹੀਂ ਛੱਡਦੇ, ਉਹ ਆਉਂਦੇ ਬਾਪੂ ਤੁਰਿਆ ਹੀ ਆ ਸਾਡੇ ਨਾਲ, ਸਾਨੂੰ ਆਸਰਾ ਹੀ ਬੜਾ ਤੇਰਾ, ਕੰਮ ਭਾਵੇਂ ਘੱਟ ਕਰ ਤੂੰ ਸਾਡੇ ਨਾਲ ਤੁਰਿਆ ਆ।
ਮਾਤਾ ਜੀ ਬਜ਼ੁਰਗ ਦੇ ਇੱਕ ਜਾਣੇ ਦੀ ਕਮਾਈ ਦੇ ਨਾਲ ਜੇ ਗੱਲ ਕਰੀਏ ਤਾਂ ਦਿਹਾੜੀ ਵੀ ਕੋਈ 300 ਜਾਂ 400 ਆਉਂਦੀ ਹੋਊਗੀ। 300 ਦਿੰਦੇ ਖਰੇ ਹੁਣ, ਕਦੀ ਉਹਨੂੰ 200 ਦੇ ਦਿੰਦਾ ਸੀ, ਕਦੇ 300, ਹੁਣ ਉਹ 300 ਦਿੰਦੇ। ਅਤੇ ਅੱਜ ਇੱਦਾਂ ਦਾ ਮੁੰਡਾ ਮੱਕਾ ਉਹ ਆਉਂਦਾ ਵੀ ਤੂੰ ਹਟੀ ਨਾ ਬਾਪੂ ਸਾਡੇ ਨਾਲ, ਤੁਹਾਡਾ ਕਰਦਾ ਲਾਉਂਦਾ ਲੈ ਉਹ ਚਿੰਤਾ ਨਹੀਂ। ਫਿਰ ਮੈਂ ਤਾਂ ਜਿੱਦਣ ਇਹ ਇੱਦਾਂ ਹੁੰਦਾ ਕਿ ਤੁਹਾਡਾ ਪੁੱਤ ਪਹਿਲਾਂ ਨਸ਼ਾ ਨੁਸ਼ਾ ਜਾਂ ਕਰਦਾ ਸੀ ਜਾਂ ਹੋਇਆ ਕਿ ਉਹਦਾ ਅਸਲ 'ਚ ਕਹਾਣੀ ਕੀ ਹੋਈ? ਕੋਈ ਨਸ਼ਾ ਨਹੀਂ ਕਰਦਾ, ਹਾਂ ਉਹਨੇ ਤਾਂ ਕਦੀ ਚਾਹ ਅਤੇ ਜਾਂ ਸ਼ਰਾਬ ਵੀ ਕੋਈ ਨਹੀਂ ਕਦੀ ਪੀਤੀ, ਕੋਈ ਨਸ਼ਾ ਨਹੀਂ ਕਰਦਾ, ਦੋਵੇਂ ਭਰਾ ਇੱਕੇ ਸਾਈ ਕੰਮ ਕਰਦੇ। ਵੈਸੇ ਉਦਣ ਹੋਇਆ ਕਿਵੇਂ ਸੀ ਸਾਰਾ ਕਹਾਣੀ? ਬਾਹਰੋਂ ਆਇਆ ਅਤੇ ਬਾਹਰੋਂ ਹੁੰਦਾ ਹੀ ਅੰਦਰ ਵੜ ਗਿਆ। ਇਹਨੂੰ ਕੁੜੀ ਨੂੰ ਆਉਂਦਾ ਚਾਹ ਧਾਰ, ਇਹਦੇ ਕੁੜੀ ਨੂੰ ਚਾਹ ਧਾਰੀ, ਆਉਂਦੀ ਪੀਣੀ ਨਹੀਂ, ਚਾਹ ਨਹੀਂ ਪੀਣੀ, ਆਉਂਦਾ ਮੈਂ ਆਣ ਕੇ ਪੀਣਾ। ਬਾਹਰੋਂ ਹੀ ਆਇਆ ਅਤੇ ਬਾਹਰੋਂ ਆਉਂਦੇ ਇਹਨੂੰ ਵੀ ਪਤਾ ਨਹੀਂ ਕੀ ਹੋ ਗਿਆ, ਕੁੜੀ ਦੇ ਆਏ ਡਿੱਗ ਪਿਆ ਉੱਤੇ, ਅਸੀਂ ਕੁੜੀ ਨੂੰ ਕੱਢਿਆ ਮੁੜਦੇ ਕੱਢਿਆ, ਦੋਵੇਂ ਮੰਜੇ ਡੱਠੇ, ਇੱਕ 'ਤੇ ਬੈਠਾ ਅਤੇ ਫਟੇ ਆਏ ਐਸਾ ਬੁੱਲਾ ਵੱਜਾ ਨੇ ਦਿੱਤਾ ਅਟੈਕ ਹੋਇਆ, ਅਸੀਂ ਤਾਂ ਮਰੇ ਪਏ ਨੂੰ ਲੈ ਕੇ ਜਾਂਦੇ ਫਿਰਦੇ ਰਹੇ। ਇੱਥੇ ਵੀ ਆ ਡਾਕਟਰ ਲਿਆਂਦਾ, ਉਹਨਾਂ ਆਖਿਆ ਵੀ ਨਹੀਂ ਮੁੱਕ ਗਿਆ, ਜੇ ਅਸੀਂ ਸ਼ਹਿਰ ਵੀ ਖੜਿਆ ਤਾਂ ਉਹਨਾਂ ਨੇ ਆਖਿਆ ਮੁੱਕ ਗਿਆ। ਤਾਂ ਫਿਰ ਉੱਥੋਂ ਵਾਪਸ ਲਾਇਆ ਜੀ? ਵਾਪਸ ਲਾਇਆ। ਕਿੰਨੇ ਕੁ ਦਿਨ ਹੋ ਗਏ ਮਾਤਾ ਜੀ? ਅੱਜ ਹੋ ਗਏ ਨੇ 16-17 ਦਿਨ। ਕੀ ਸਮਾਂ? ਜ਼ਿਆਦਾ ਹੋ ਗਏ, ਜ਼ਿਆਦਾ ਹੋ ਗਏ, 22 ਦਿਨ। ਕੱਲ੍ਹ ਤੇ ਵਾਰ ਤਾਂ ਮਰੇ। ਅਤੇ ਮਾਤਾ ਜੀ ਫਿਰ ਘਰ ਦਾ ਗੁਜ਼ਾਰਾ? ਹੁਣ 5-6 ਜਣੇ ਹੈਗੇ ਸੀ, ਇੱਕ ਬਜ਼ੁਰਗ ਬਾਪੂ ਸਿਰਫ ਇਕੱਲੀ ਕਮਾਈ ਕਰ ਰਹੇ, ਉਹ ਵੀ ਮੈਂ ਨਾ ਜੇ ਉਮਰ ਦੀ ਗੱਲ ਕਰੀਏ ਤਾਂ ਉਸ ਹਿਸਾਬ ਨਾਲ ਕੰਮ ਵੀ ਨਹੀਂ ਹੁੰਦਾ। ਨਾ ਉਹਦੀ ਤਾਂ ਪਿਲਸ਼ਨ ਵੀ ਵਿਚਾਰੇ ਦੀ ਲੱਗੀ, ਲਗਾ ਮੇਰੀ ਲੱਗੀ ਉਹਦੀ ਲੱਗੀ, ਕਹਿੰਦੇ ਤੇਰੀ ਉਮਰ ਹੀ ਘੱਟ ਆ, ਤੇਰੀ ਕਾਰਡ 'ਤੇ ਉਮਰ ਲਿਖੀ ਘੱਟ। ਅਤੇ ਅਸੀਂ ਇਸ ਤਰ੍ਹਾਂ ਹੀ ਗੁਜ਼ਾਰਾ ਗੁਜ਼ਾਰਾ ਕਰਦੇ, ਹੋਰ ਕੀ ਕਰੀਏ। ਇਹ ਵਿਚਾਰੀ ਹੁਣ ਉੱਦਾਂ ਦਾ ਆਪਦਾ, ਇਹਦਾ ਕੱਲ੍ਹ ਮਾਂ ਪਿਓ ਆਇਆ ਸੀ, ਉਹ ਵਿਚਾਰੇ ਥੋੜ੍ਹੇ ਬਹੁਤ ਪੈਸੇ ਕੁਛ ਦੇ ਆਪਦਾ ਬਜ਼ੁਰਗ ਜਰਾ ਕਰਦੇ, ਕੀ ਕਰੀਏ ਫਿਰ। ਮਾਤਾ ਰਿਸ਼ਤੇਦਾਰ ਕੋਈ ਕਿੰਨਾ ਕੁ ਦੇ ਦੇਣਗੇ? ਅਸ ਕਰਨ 'ਤੇ ਆਪਾਂ ਕਰਕੇ ਖਾਣੀ। ਬਿਲਕੁਲ। ਪਰ ਜੇ ਗੱਲ ਕਰੀਏ ਵੀ ਜੇ ਕਰਕੇ ਕਮਾਉਣ ਵਾਲੇ, ਹੁਣ ਉਹਦੇ 4 ਪੁੱਤ ਸੀ, 3 ਪੁੱਤ ਸੀ ਕਿ 4 ਪੁੱਤ ਨੇ? 3 ਬੱਚੇ ਇੱਕ ਕੁੜੀ। ਅੱਛਾ, 3 ਮੁੰਡੇ ਨੇ। ਤਾਂ ਉਹਨਾਂ ਦੀ ਵੀ ਜੇ ਜ਼ਿਕਰ ਕਰੀਏ ਤਾਂ ਅਜੇ ਉਮਰ ਬਹੁਤ ਪਈ ਹੈ ਨਾ, ਛੋਟੇ ਨੇ ਅਜੇ। ਇਹਨਾਂ ਦੀ ਕਮਾਈ ਕਰਨ ਦੀ ਤਾਂ ਜਾਣੀ, ਇਹਨਾਂ ਨੂੰ ਤਾਂ ਕਿਸੇ ਨੇ ਪੰਡ ਵੀ ਅਜੇ ਚੁਕਾਉਣੀ, ਤਾਂ ਉਹ ਵੀ ਝਿਜਕ ਵਿੱਚ ਚੁਕਾਉਣੀ, ਅਜੇ ਤਾਂ ਚੁੱਕ ਨਹੀਂ ਕੋਈ ਹਾਲ ਨਹੀਂ ਬਹੁਤ ਕਰ ਲੈਣਾ। ਜੇ ਮਤਲਬ ਜਿਹੜਾ ਤੁਹਾਡਾ ਦੂਜਾ ਪੁੱਤ ਆ, ਉਹਦੇ ਨਾਲ ਤੁਹਾਨੂੰ ਅੱਡ ਹੋਏ ਨੇ ਕਿੰਨਾ ਕੁ ਸਮਾਂ ਹੋ ਗਿਆ? ਉਹ ਸਾਨੂੰ ਵਾਹਵਾ ਚਿਰ ਹੋ ਗਏ। ਉਸ ਤੋਂ ਬਾਅਦ ਤੁਸੀਂ ਰੋਟੀ ਆਪਦੀ ਆਪ ਹੀ ਬਣਾਉਂਦੇ? ਆਪ ਹੀ ਬਣਾਉਂਦੇ ਹਾਂ, ਆਪਦੀ ਵੱਖਰੀ, ਦੋਵਾਂ ਨੂੰ ਵੱਖਰੀ। ਉਹ ਹਾਵਾ ਦੂਜਾ ਸਮਾ ਸਿੰਘ, ਉਹ ਸ਼ਿੰਦਾ ਸਿੰਘ। ਅੱਛਾ, ਤੁਸੀਂ ਇੱਧਰ ਆ ਕੇ ਵੀ ਰੋਟੀ ਆਪਣੀ ਅੱਡ ਹੀ ਪਕਾਉਂਦੇ ਸੀ, ਇਹ ਆਪ ਕਿਉਂ, ਇਹ ਕੀ ਚੱਕਰ ਹੋਇਆ? ਇੱਕ ਤਾਂ ਛੋਟੇ ਪੁੱਤ ਨਾਲ ਸਗੋਂ ਜ਼ਿਆਦਾ ਬਣਨੀ ਚਾਹੀਦੀ, ਛੋਟੇ ਪੁੱਤ ਨਾਲ ਬੀਬੀਆਂ ਆਉਂਦੀਆਂ, ਅਸੀਂ ਨਾਲ ਨਹੀਂ ਰਹਿਣਾ, ਅਤੇ ਅਸੀਂ ਆਖੇ ਚੱਲ ਆਪਦੀ ਵੱਖਰੀ ਪਕਾ ਕੇ ਖਾਈ, ਅਸੀਂ ਵੱਖਰੀ ਪਕਾ ਕੇ ਖਾਂਦੇ, ਉਹ ਵੱਖਰੀ ਖਾਂਦੇ, ਸਾਨੂੰ ਉਸ ਤਰ੍ਹਾਂ ਕੋਈ ਦੁੱਖ ਨਹੀਂ ਸੀ ਉਹਦਾ, ਆਹ ਧੱਕਾ ਨਾ ਵੱਜਦਾ, ਸਾਨੂੰ ਕੋਈ ਕੁੱਤਾਂ ਦਾ ਦੁੱਖ ਨਹੀਂ, ਸਾਨੂੰ ਆਹ ਧੱਕਾ ਮਾਰ ਕੇ ਸੁੱਟ ਗਿਆ। ਸਾਡਾ ਔਖਾ ਹੋ ਗਿਆ ਨਾ ਵੀ, ਇੱਕ 4 ਪੁੱਤ ਉਹਦੇ, ਇੱਕ ਭੈਣ ਦੇ, ਇੱਕ ਭੈਣ ਜਿਹੜੀ ਪਾਹੇ ਉਹ ਮੰਜੇ 'ਚ ਬੈਠੀ, ਦਿਲ ਨੂੰ ਚੋਰਾ ਲੱਗਾ ਰਹਿੰਦਾ ਰਾਤ, ਕੀ ਕਰਾਂਗੇ, ਕੀ ਖਾਵਾਂਗੇ, ਕਿਸ ਤਰ੍ਹਾਂ ਪੜ੍ਹਨਗੇ, ਕਿਸ ਤਰ੍ਹਾਂ। ਇਹ ਤਾਂ ਉਮਰ ਹੀ ਬਹੁਤ ਪਈ ਮਾਤਾ ਜੀ ਇਹਨਾਂ ਦੀ ਉਮਰ, ਇਹ ਰੇਸ ਜੀ ਤਾਂ ਕੋਈ ਮਹਾਰਾਜ ਇਸ ਤਰ੍ਹਾਂ ਦਾ ਨਾ ਹੋਵੇ, ਇਹ ਮਹਾਰਾਜ ਇਹੋ ਜਿਹਾ ਨਾ ਕੁੜੀ ਹੋ ਇਹਨੇ 2 ਦਿਨ ਪਹਿਲੋ ਆ ਮੁੰਡਾ ਪਾਲਦੀ ਰਹੀ ਤੇ ਇਹਨੇ 2 ਦਿਨ ਪਹਿਲੋ ਲਿਖ ਕੇ ਦੇ ਤਾ ਵੀ ਮੈਂ ਨਹੀਂ ਜਾਣਾ ਤੇ ਮੈਂ ਮੁੰਡਾ ਪਾਲਦੀ, ਇਹਦਾ ਨਾਂ ਕੱਟਿਆ ਗਿਆ, ਮਗਰ ਉਹਦਾ ਇਹਨਾਂ ਨਾਂ ਕੱਟਿਆ ਜਾਂਦਾ, ਕਮਾਉਂਦੇ ਫਿਰਦੇ ਖਾਂਦੇ। ਸੁਮਾਤੀ, ਜਿਵੇਂ ਤੁਹਾਡੇ ਪੁੱਤ ਦੀ ਉਮਰ ਦੀ ਗੱਲ ਕਰੀਏ ਤਾਂ ਉਮਰ ਕਿੰਨੀ ਕੁ ਹੋਊਗੀ? ਉਮਰ ਤਾਂ 20-25 ਸਾਲ ਦੀ ਹੋਣੀ ਆ, 30 ਸਾਲ ਦੀ ਹੋਊਗੀ, ਇੰਨਾ 30 ਸਾਲ ਦੀ ਨਹੀਂ ਹੋਣੀ, 25 ਸਾਲ ਦੀ। ਇਹੋ ਮੇਰਾ ਪੁੱਤ ਹੈ, ਚੱਲ ਸਾਨੂੰ ਅੱਖਾਂ ਦੇ ਤਾਰੇ ਦੀ ਦੇਖੀਏ ਨਾ, ਇੰਨਾ ਹੀ ਸ਼ੁਕਰ ਬੜਾ, ਨਾ ਸਾਡੇ ਨਾਲ ਲੜਿਆ, ਨਾ ਭਿੜਿਆ, ਨਾ ਭਰਾ, ਨਾ ਸਾਡੇ ਨਾਲ, ਨਾ ਕਦੀ ਕਿਸੇ ਨਾਲ ਉਹਨੇ ਬੋਲ ਬੋਲ ਨਹੀਂ ਕੀਤਾ। ਤਾਂ ਪੱਠੇ ਦੇ ਕੰਮ ਕਰਦਾ ਸੀ? ਪੱਠੇ ਦੇ ਕੰਮ ਕਰਦੇ, ਦੋਵੇਂ ਭਰਾ ਇੱਕੇ ਥਾਂ ਕਰਦੇ। ਸੁਫੇ ਮਾਤਾ, ਹੁਣ ਗੁਜ਼ਾਰਾ ਕਿਵੇਂ ਚੱਲ ਰਿਹਾ ਕਰਦਾ? ਹੁਣ ਘਰ ਦਾ ਪੁੱਤ ਇਸ ਤਰ੍ਹਾਂ ਹੀ ਗੁਜ਼ਾਰਾ ਚੱਲੂ, ਜੇ ਕਮਾ ਲਾਂਗੇ ਤਾਂ ਕਿਤੇ ਖਾ ਲਾਂਗੇ, ਨਹੀਂ ਤਾਂ ਤੁਹਾਡੀ ਹੁਣ
महाराज ताली बड़ी बड़ी उम्र करे। सो परिवार पिंड चूसे लियाड़ तहसील पट्टी जिला तरन तारण का रहने वाला ये परिवार के घर के हालात तुम देखे ने और जे किसी तरस की निगाह के नाल इस परिवार को किसी ने देखा तो मैं मोबाइल नंबर जरूर इस परिवार का थोनों दे दूंगा जी। मोबाइल नंबर हैगा जी 99145 53 365। मैं फिर दोबारा रिपीट कर दिना जी 99145 53 365। और तुसी इस परिवार के नाल राबता कायम कर सकते हो और परिवार की जिनी मदद हो सकते तुसी कर सकते हो। साड़ी कोशिश हुंदी है अजिहा वीडियो अजिहे परिवार थोड़े रूबरू पेश करिए जेडे मदद लई थोड़े लई आसां दी उम्मीद दीआं आसां ला के बैठे ने कि साडा भी कितें जिहड़ा महल जां जिहड़ा साडा आसरा वह थोड़े सिर पर चल सकता। सो एन आर आई वीरां नूं बेनती है तुसी इह परिवार की मदद जरूर करो और जे वीडियो चंगी लगती है तो शेयर जरूर कर दिओ। मैनूं दिओ इजाजत, सत श्री अकाल।